ਰੂਪਨਗਰ ਨੈਸ਼ਨਲ ਹਾਈਵੇ ਤੇ ਮੋਟਰਸਾਈਕਲ ਦਾ ਸੰਤੁਲਨ ਵਿਗੜਨ ਕਾਰਨ ਹਾਦਸਾ ਵਾਪਰ ਗਿਆ, ਜਿਸ ਵਿੱਚ ਮੋਟਰਸਾਈਕਲ ਸਵਾਰ ਔਰਤ ਦੀ ਮੌਕੇ ਤੇ ਹੀ ਮੌਤ ਹੋ ਗਈ। ਕੋਟਲਾ ਬਾਬਰ ਹਾਊਸ ਤੋਂ ਜੀ ਚਮਕੌਰ ਸਾਹਿਬ ਆ ਰਹੇ ਸੀਗੇ ਸਾਡੇ ਘਰੇ ਜੀ, ਰਸਤੇ 'ਚ ਮੜੋਪੜ ਦੇ ਸ਼ਹਿਰ ਦੇ ਕੋਲੋਂ ਉੱਧਰ ਦੀ ਜਿਹੜਾ ਨੰਗਲ ਵਾਲਾ ਹਾਈਵੇ ਆ, ਮੋਟਰਸਾਈਕਲ ਅਨਬੈਲੈਂਸ ਹੋਇਆ, ਪਿੱਛੇ ਬੈਠੇ ਡਿੱਗੇ ਜੀ, ਡਿੱਗੇ ਉਹ ਇੱਕੋ ਰੱਖ ਸਿਰ ਨੀਚੇ ਵੱਜਿਆ ਜੀ, ਉਹਨਾਂ ਦਾ ਮੌਕੇ 'ਤੇ ਹੀ ਸੜਕ ਸਹੀ ਨਾ ਹੋਣ ਦੇ ਬਾਵਜੂਦ ਹੋਇਆ ਜੀ। ਉੱਥੇ ਇੱਕ ਤੁਸੀਂ ਦੇਖ ਸਕਦੇ ਹੋ ਟੋਹਾ ਜੀ, ਉੱਥੇ ਪਿਆ ਹੋਇਆ ਸੜਕ ਦੇ ਵਿੱਚ ਮੇਨ NH ਹਾਈਵੇ 'ਤੇ ਜੀ, ਠੀਕ ਹੈ ਜੀ, ਉਹਦੇ 'ਚ ਮੋਟਰਸਾਈਕਲ ਅਨਬੈਲੈਂਸ ਹੋਇਆ, ਸਾਡੀ ਕੁੜੀ ਪਿੱਛੇ ਤੋਂ ਡਿੱਗੀ, ਸਿਰ ਨੀਚੇ ਵੱਜਿਆ ਜੀ, ਨਾਲ ਹੀ ਸਿਰ ਵੱਜ ਕੇ ਉਹਨਾਂ ਦੀ ਡੈਥ ਹੋ ਚੁੱਕੀ।